अरे आया चल भाई ਅੱਜ ਲਾ ਦੂਰੇ ਜਾਲ ਬਸ ਠੀਕ ਆ ਅੱਜ ਲਾਊਗਾ ਉਹ ਕੱਲ ਸਾਡਾ ਸੈੱਟ ਨਹੀਂ ਆਇਆ ਮੰਗਲਵਾਰ ਤੱਕ ਕਹਿੰਦਾ ਸੀ ਨਾਲੇ ਉਹ ਸੈੱਟ ਨਹੀਂ ਆਇਆ ਕੱਲ ਛੋਟਾ ਬਣ ਗਿਆ ਕਿ ਬੜਾ ਉਹ ਪੱਤੀਆਂ ਜੀਆਂ ਦਾ ਕੋਈ ਚੱਕਰ ਪੈ ਗਿਆ ਉਹਦਾ ਮੈਂ ਚੱਲਾ ਲਾਈਟ ਹੋਈ ਉਧਰੋਂ ਬੰਦਾ ਚੱਲ ਕੋਈ ਨਹੀਂ ਹਾਂ ਚੀਰਾ ਛੱਡ ਗਏ ਨੀਲੀ ਉਹ ਹੱਟੀ ਆ ਨੀਲੀ ਦਾ ਉਹਦੇ ਚ ਬੈਠੀ ਸੀ ਇਹਦੇ ਚ ਤਾਂ ਹੀ ਕਹਿੰਦਾ ਮੈਂ ਆ ਨਾਲ ਇੱਕ ਬੁੜੀ ਲੈ ਜੀ ਟਿੱਕਲ ਦੀ ਮੈਂ ਦੂਰ ਲਿਆਇਆ ਸੀ ਚੱਲ ਕੋਈ